ਹੋਵੋ, ਯਕੀਨਨ ਹੀ ਦਰਜਾਤ ਬੁਲੰਦਿਨ ਮਜ਼ੀਦ ਕਰਮ ਨਵਾਜ਼ੀ ਫਰਮਾ, ਪੁੱਤਰਾਂ ਦੀ ਜ਼ਿੰਦਗੀ ਦਰਾਜ਼ ਫਰਮਾ, ਹਧੀਆਂ ਦੇ ਨਸੀਬ ਚੰਗੇ ਫਰਮਾ। ਅੱਲਾ ਜਿਤਨਾ ਜ਼ਦਾਰ ਬੇ ਔਲਾਦਿਨ, ਮੇਰੇ ਜ਼ਿੰਮੇ ਜਿਨ੍ਹਾਂ ਜਿਨ੍ਹਾਂ ਭਈ ਦੁਆਈ ਲਾਈਆਂ ਹਨ, ਭਾਈ ਅਖਤਰ, ਭਾਈ ਜਵੇਦ, ਅੱਲਾ ਮਾਤਮੀ ਅਜ਼ਦਾਰ ਪੁੱਤਰ ਅਤਾ ਫਰਮਾ। ਹਾਂ, ਜਿਤਨਾ ਬਿਮਾਰ ਹਨ ਉਸ ਬੀਬੀ ਦਵਾ ਸਹੀ, ਜਿਹੜੀ ਜ਼ਖਮੀ ਰੁਖਸਾਰ ਪਿਓ ਦੀ ਖਬਰ ਨਾਲ ਚਲਾਵੇ ਹਾ, ਅਤੇ ਵਹਿਣ ਕਰਕੇ ਆਖਿਆ ਬਾਬਾ ਤੁਹਾਡੇ ਟੁਰਨ ਦੀ ਦੇਰ ਹੈ, ਅਜਾ ਤੁਹਾਡੀ ਕਬਰ ਦੀ ਮਿੱਟੀ ਨਹੀਂ ਸੁੱਕੀ, ਮੁਸਲਮਾਨਾਂ ਚਿੱਟੇ ਦੀ ਖੂਹ ਮੇਰੇ ਦਰਵਾਜ਼ੇ ਕੋ ਵਾਹ ਲਾ ਛੋੜੀਏ। ਅੱਲਾ ਜਿਤਨਾ ਬਿਮਾਰ ਹਨ ਸਿਹਤ ਅਤਾ ਫਰਮਾ। ਹੁਕਮ ਹੈ, ਹਾਜ਼ਰੀ ਵਾਜਿਬ ਸਮਝਦਾ ਹੈ, ਜੈ ਘਰ ਵਿੱਚ ਜਨਾਜ਼ਾ ਹੋਵੇ ਉੱਥ ਚੁੱਪ ਨਹੀਂ ਹੁੰਦੀ, ਅਤੇ ਜਨਾਜ਼ਾ ਆਉਂਦਾ ਆਉਣਾ ਹੈ, ਜੈ ਢੇਰ ਜਨਾਜ਼ੇ ਛਾਇਨ, ਜੈ ਭੈਣ ਦਾ ਵਧਾ ਹੋਇਆ ਮਈਅਤ ਖਬਰ ਵਿੱਚ ਲਹਾਇਆ ਹੈ, ਕੋਸ਼ਿਸ਼ ਕਰੇ ਰਤ ਰੋਵਣ ਵਾਲੇ ਦਾ ਜਨਾਜ਼ਾ ਆਉਣਾ ਹੈ। ਅੱਤ ਨਹੀਂ ਵੱਧ ਬਾਬਲ ਹਵਜ ਦੇ ਸਗਾਸਾ ਕਰੇ ਨਰਾਨਾ, ਸਾਰੇ ਅਜ਼ਦਾਰ ਹੀ ਮੈਂ ਦੁਆ ਦੇ ਹੱਥ ਬੁਲੰਦ ਰੱਖੋ। ਸਲਾਮ ਮੁਹੰਮਦ ਬਏ ਸਾਰੇ ਹਾਸ਼ਮੀ ਇੱਕ ਪਾਸੇ ਭਲੋ ਵੀ ਕਿਸੇ ਰੁੱਖ ਚ ਹੈ ਨਾ ਆਵੇ ਅਜ਼ਦਾਰਾ, ਨਿਕਲ ਗਈ ਅਜ਼ਦਾਰ ਦੀ ਹੈ ਜੇ ਕੁਝ ਸਮਝ ਆਈਏ, ਬਈ ਜਾਣੂ ਦੀ ਹੈ ਨਿਕਲੀਏ, ਬਏ ਸਾਰੇ ਹਾਸ਼ਮੀ ਇੱਕ ਪਾਸੇ ਤੇ ਸਜਾਦ ਦੀ ਮੰਜ਼ਲ ਬਈ ਏ। ਭਲੋ ਵੀ ਕਿਸੇ ਦੁੱਖੇ ਚ ਹੈ ਨਾ ਆਵੇ, ਹੱਥ ਇਮਾਮ ਦੀ ਜ਼ਰੀ ਨਾਲ ਮਸਤ ਬਣੀਏ, ਕਿਸੇ ਕਮੀਨੇ ਦੇ ਮੁਹਤਾਜ ਨਾ ਹੋਵਣ। ਬਿਸਮਿਲ੍ਲਾ ਜਿਤਬਾ ਬਲਦੀਏ ਜਾਊਆ ਜਲਦੀਏ, ਰੋਂਦਾ ਹੋਏ ਜਿੰਦਾ ਕੋਈ ਨੁਕਸਾਨ ਹੋਇਆ ਹੋਵੇ, ਮੈਂ ਪਹਿਲੇ ਆ ਕੈਰਤ ਰੋਵਣ ਵਾਲੇ ਦਾ ਜਨਾਜ਼ਾ ਆਉਣਾ ਹੈ।
ਬੈ ਸਾਰੇ ਹਾਸ਼ਮੀ ਇੱਕ ਪਾਸੇ ਤੇ ਸਜਾਦ ਦੀ ਮੰਜ਼ਲ ਬਈ ਹੈ ਜੈ ਕੁੰਬਲ ਦੀਆਂ ਜਲਦੀਆਂ ਖੈਮਾ ਵਿੱਚ ਪੱਗ ਪਿਓ ਦੀ ਬਣਨੀ ਪਈ ਹੈ ਜਿਹੜਾ ਹਲਕੇ ਦਮਾਤਮੀ ਹੈ ਹੱਥ ਆਜ਼ਾਦ ਕਰੇ ਮੈਂ ਅਗਲੀ ਸਤਾ ਰੱਖਾਂ ਹਾਂ ਜੈਂਦੇ ਸਾਹਮਣੇ ਗੈਰਤ ਆਇਆ ਪੰਜ ਤਨ ਦੀਵਾਂ ਹੌਸਲਾ ਹੌਸਲੇ ਨਾਲ ਜਵਾਨੀ ਨਸੀਬ ਹੋਵੇ ਜੀ ਕਰਾਂ ਨਾ ਕਰਾਂ ਅੱਛਾ ਬਾਬਾ ਅੱਛਾ ਅੱਛਾ ਨਾ ਕਰਾਂ ਬਿਸਮਿਲ੍ਲਾ ਹਰ ਬੰਦਾ ਮਾਤਾ ਮਲਾ ਅੱਛਾ ਹੋਵੇ ਉਹ ਜਿਹਦੇ ਸਾਹਮਣੇ ਗੈਰਤ ਆਇਆ ਪੰਜ ਤਨ ਦੀਵਾਂ ਕਚਹਿਰੀ ਥਈ ਹੈ ਉਹ ਦਇਆਨ ਸ਼ਬਾ ਵਧਿਆ ਲਮ ਵਿੱਚ ਲੋਕ ਗਮਾਰ ਗਰੀਬ ਦੀ ਗਈ ਅਲਮਾਨ ਅਲਮਾਨ ਹੀ ਮੈਂ ਹੱਕ ਬਣਦਾ ਹੀ ਅੱਛਾ ਬਾਬਾ ਅੱਛਾ ਨਾ ਕਰਾਂ ਵਤਾ ਦਾ ਬਏ ਸਾਰੇ ਇੱਕ ਪਾਸੇ ਤੇ ਸਜਾਦ ਦੀ ਮੰਜ਼ਲ ਬਈ ਹੈ ਜੈ ਕੁੰਜਲਾਂ ਦੀਆਂ ਮਲਦਿਆਂ ਖੈਮਿਆਂ ਵਿੱਚ ਪੱਗ ਪਿਓ ਦੀ ਬਣਨੀ ਪਈ ਹੈ ਆ ਜਾਂਦੇ ਸਾਹਮਣੇ ਗੈਰਤ ਆਇਆ ਪੰਜ ਤਨ ਦੀਵਾਨ ਕਚਹਿਰੀ ਥਈ ਤਹੀਂ ਸ਼ਬਾਬ ਦਿਆਲਮ ਵਿੱਚ ਜੋਕ ਕਮਾਰ ਗਰੀਬ ਦੀ ਗਈ ਹਰ ਜ਼ਦਾਰ ਜੋ ਸ਼ਾਮਿਲ ਹੈ ਸੈਯਦਾਦਾ ਬਈ ਨਦੀਮ ਮੇਰਾ ਦਿਲ ਹੈ ਬਤ ਹਿਕ ਵੈਣ ਸਜਾ ਦੀ ਗੁਰਬਤ ਦਾ ਹੋਰ ਫੜ ਛੋੜਾਂ ਜਿਹੜਾ ਸਜਾਦ ਵਹਿਣ ਕਰੇਂਦਾ ਏ ਉਹ ਵਹਿਣ ਮੈਂ ਕਰ ਛੋੜਾਂ ਜਿਹੜਾ ਹਲਕੇ ਦਾ ਮਾਤਮੀ ਹੈ ਝੋਲੀ ਵਧਾਵੇ ਮੈਂ ਸੱਯਦ ਮਾਤਮ ਦੀ ਦਾਵਤ ਪੀਆ ਦੇਣਾ ਰਤ ਦੇ ਨੀਰ ਵਹਾ ਕਿਆ ਦੇਣ ਮੈਂ ਕੁਲਾਗ ਬਿਮਾਰ ਸਰੇਂ ਦੇ ਮੈਦਾ ਅਸਲੀ ਨਾਮ ਸਜਾ ਦੇ ਸੱਯਦਾ ਦੇ ਮੈਂ ਵੇਖਿਆ ਵਿੱਚ ਕਰਬਲ ਦੇਵਾਂ ਸਦਾ ਘਰ ਬਰਬਾਦ ਔਰੀਆ ਪੁਰਕੇ ਮੰਗਦਾ ਓ ਮੈਂ ਸ਼ਾਮ ਦੇ ਵਿੱਚ ਓ ਨਹੀਂ ਸੁਣਦਾ ਕੋਈ ਫਰਿਆਦ ਰਾਇ ਹੱਸਦੇ ਕਾਤਲ ਮੇਰੇ ਵੀਰ ਅਕਬਰ ਦੇ ਹੱਥ ਨਾ ਜੋੜੋ ਹੱਥ ਨਾ ਜੋੜੋ ਬਾਬਾ ਨੂੰ ਕਰਾਂ ਅੱਛਾ ਅੱਛਾ ਮਜਲਿਸ ਕਰਬਲਾ ਬਣ ਗਈ ਹੈ ਸਾਰੇ ਹੱਥੋਂ ਮਾਤਮਾਲ ਔਰੀਆਂ ਚਾਦਰ ਮੰਗਦਾ ਓ ਮੈਂ ਸ਼ਾਮ ਦੇ ਵਿੱਚ ਓ ਨਹੀਂ ਸੁਣਦਾ ਕੋਈ ਫਰਿਆਦ ਰਾਇ ਹੱਸਦੇ ਕਾਤਲ ਮੇਰੇ ਵੀਰ ਅਕਬਰ ਦੇ ਬੇਮਾਰ ਕੋ ਅੱਜ ਤਈਆਂ ਅੱਛਾ ਬਾਬਾ ਅੱਛਾ ਬਾਬਾ ਅੱਛਾ ਅੱਛਾ ਨਾ ਕਰਾਂ ਮੈਂ ਥੱਕਦਾ ਦਨਾ ਵੀ ਅਗਰ ਸਾਰਿਆਂ ਦੀ ਮਰਜ਼ੀ ਹੈ ਸਾਰਿਆਂ ਦੀ ਮਰਜ਼ੀ ਹੈ ਵੈਣ ਵੱਧ ਸੁਣਾਵਾਂ ਮੈਂ ਕੁਲਾਗ ਬਿਮਾਰ ਸਰੇਂਦੇ ਮੇਰਾ ਅਸਲੀ ਨਾਮ ਸਜਾ ਦੇ ਸੈਯਦਾ ਦੇ ਮੈਂ ਵੇਖਿਆ
ਵੇਚ ਕਰ ਬਲ ਦੇਵਾਂਦਾ ਵਸਦਾ ਘਰ ਬਰਬਾਦ ਸੈਯਦਾ ਦਰੀਆਂ ਚਾਦਰ ਮੰਗਦਾ ਜਿਹੜਾ ਬੰਦਾ ਹਾਲੀ ਤੱਕ ਨਹੀਂ ਰੁਨਾ ਨਦੀਮ ਮੇਰਾ ਇੱਕ ਵੈਣ ਹੋਰ ਕਰੇ ਨਾ ਮੈਂ ਭਰੇ ਪਿੰਡਾਂ ਹਾਲੀ 'ਚ ਬੰਦਾ ਦੇ ਦਾ ਕਿਹੜਾ ਬੰਦਾ ਹੈ ਜਿਹੜਾ ਹੱਥ ਰੱਖਦਾ ਹੈ ਅਤੇ ਮਾਥਮ ਨਹੀਂ ਕਰੇਂਦਾ ਅੱਲਾ ਗਵਾਹ ਹੈ ਕਿ ਉਹ ਜੀਂਦੀ ਆਇਆ ਹੈ ਮਦੀਨੇ ਵਿੱਚ ਅਕਬਰ ਦਾ ਕਾਤਿਲ ਆ ਗਿਆ ਹੈ ਸਜਾ ਦੇ ਦਰਵਾਜ਼ੇ 'ਤੇ ਅਕਬਰ ਦਾ ਕਾਤਿਲ ਆਏ ਵੇਰਾ ਦੇ ਕਾਤਿਲ ਕੋ ਮਹਿਮਾਨ ਖਾਨੇ ਵਿੱਚ ਬਿਲਾਇਆ ਹੈ ਰਾਤ ਵਧ ਗਈ ਹੈ ਉੱਥਾਂ ਆਇਆ ਜਿੱਥਾਂ ਅਲੀ ਦੀ ਆਲੀ ਅਧੀ ਬੈਠੀ ਆਈਆਂ ਆਦੀ ਸਜਾਦ ਇਨ ਜੋ ਵਧਰੋ ਲੈ ਵਾਤ ਕੋਈ ਨਵੀਂ ਸ਼ਾਮ ਹੈ ਆਦੇ ਅੰਮਾ ਉਹ ਸ਼ਾਮ ਨਹੀਂ ਮੇਰੇ ਦਰਵਾਜ਼ੇ 'ਤੇ ਮਹਿਮਾਨ ਆਇਆ ਹੈ ਬੀਬੀ ਆਦੀ ਤਾਏ ਤੂੰ ਵਾ ਮਹਿਮਾਨ ਨਵਾਜ਼ ਕੋਈ ਨਹੀਂ ਰੋਂਦਾ ਵਹਿੰਦਾ ਇਹਦਾ ਸਹਿੰਦਾ ਕੁਝ ਨਹੀਂ ਆਦੇ ਅੰਮਾ ਤੁਸਾਂ ਮਿੱਟੀ 'ਤੇ ਬਾ ਜਦੋਂ ਤੁਹਾਨੂੰ ਪਤਾ ਲੱਗਾ ਤੁਸਾਂ ਹੀ ਰੋ ਸਾਂ ਬਜ਼ੁਰਗ ਜ਼ਾਕਰੀ ਮੈਂ ਪੜਦੇ ਹਨ ਚੁੰਮੇ ਜ਼ਖਮੀ ਹੱਥ ਆ ਫੁਫੀਆ ਲਿਆ ਦੇ ਆਖੇ ਗੈਰਤ ਦਾ ਸੁਲਤਾਨ ਜਾਏ ਅਖਬਾਰ ਸੀ ਅਲਮਾਨ ਅਲਮਾਨ ਉਹ ਜਾਏ ਅਖਬਾਰ ਸੀ ਨ ਦੁਲਾਇਆ ਵਾ ਆਜੋ ਸਾਡਾ ਮਹਿਮਾਨ ਰੁਨਾ ਗਰੀਬ ਜੀ ਕਰਾਂ ਅੱਛਾ ਅੱਛਾ ਨੋ ਕਰਾਂ ਉਹ ਚੁਮੈ ਜ਼ਖਮੀ ਹੱਥ ਆ ਫੁਫੀਆ ਲਿਆ ਦੇ ਆਖੇ ਗੈਰਤ ਦਾ ਸੁਲਤਾਨ ਉਹ ਜਾਏ ਅਖਬਾਰ ਸੀ ਦੁਲਾਇਆ ਆਜੋ ਸਾਦਾ ਮਹਿਮਾਨ ਰੁਨਾ ਗਰੀਬ ਸਈਆ ਜ਼ਾਦਾ ਮੂੰਹ ਤੇ ਪੇਟ ਕੇ ਆਦਾ ਉਹ ਕੋ ਦੇਖ ਕੇ ਮੈਂ ਕੋ ਪਾਇਓ ਯਾਦ ਆ ਗਾਇਓ ਅਤੇ ਕਰ ਬਲਦਾ ਮੈਦਾਨ ਮੈਂ ਕੋ ਇੰਜ ਲੱਗਦਾ ਹੈ ਜਿਵੇਂ ਹੁਣ ਪਿਆ ਲਾਂਦਾ ਹੈ ਮੇਰਾ ਅਕਬਰ ਵੇਰ ਸੁਖੀ ਹੋ ਜਾਵਾਂ ਲਹੋ ਵੀ ਯਜ਼ਦਾਰ ਕਿਸੇ ਹੈ ਦੁੱਖੀ 'ਚ ਹੈ ਨਾ ਹੋਵੇ ਇਵੇਂ ਹੱਕ ਬਣਦਾ ਹੈ ਗਰੀਬਾਂ ਦੇ ਜਨਾਜ਼ਿਆਂ 'ਤੇ ਵਹਿਣ ਕਰਕੇ ਰੋਵਣ ਦਾ ਰੁਨ ਕਰ ਸਜਾ ਦੀ ਗੁਰਬਤ 'ਤੇ ਇਹ ਉਹ ਗਰੀਬ ਏ ਤੂੰ ਪਾਣੀ ਰੋਨਾ ਹੈ ਇਹ ਮਾਂ ਦੀ ਲੁੱਟੀ ਹੋਈ ਚਾਦਰ ਕੋ ਖੂਨ ਰੋਂਦਾ ਹੀ ਹੈ ਮੇਰੇ ਬਾਈ ਦਾ ਹੁਕਮ ਹੀ ਸੈਯਦਾਂ ਹਸਰਤ ਏ ਇਹਦਾ ਸਾਲ ਉਹ ਬੰਦਾ ਰਤ ਰੋਵਣ ਵਾਲੇ ਦੀ ਗੁਰਬਤ 'ਤੇ ਹੈ ਕਰੇ ਸੀ ਜਿਹਦੀ ਜ਼ਿੰਦਗੀ ਹੋ ਸੀ ਬੜੇ ਹੌਸਲੇ ਨਾਲ ਰੋਸੇ ਉਤਨਾ ਜਿਤਨਾ ਮੇਰੀ ਸਹਿਣ ਚਾਹੁੰਦੀ ਹੈ ਮੈਂ ਤਾਂ ਦਿਲ ਨੇ ਅੱਜ ਦੀ ਮਜਲਸੀ 'ਚ ਮੈਂ ਦੱਸਾਵਾਂ ਉਹ ਸਹਿਣ ਦਾ ਪੁੱਤਰ ਬਿਮਾਰ ਕਦੋਂ ਥੀ ਆ ਜ਼ਾਕਰੀਨ ਕੋਲ ਸੁਣਦੇ ਰਹੇ ਹੋ ਜੋ ਮੁੱਦਤ ਦਾ ਬਿਮਾਰ ਹੈ ਸੈਯਦਾਦਾ ਮੇਰੇ ਸਾਹਮਣੇ ਤਾਂ ਬਿਮਾਰ ਕਦੋਂ ਥੀ ਹੈ ਦਾ ਮੁਹਰਮ ਦੀ ਰਾਤ ਹੁਸੈਨ ਦੀ ਪੱਗ ਦਾ ਵਾਰਿਸ ਸੱਜਾ ਦੇ ਮਾਤਮੀ ਅਜ਼ਦਾਰੋ ਆਪਣੇ ਖੈਮਾ ਵਿੱਚ ਬਹਿ ਕੇ ਤਲਵਾਰ ਨਾਲ ਮੱਥਾ ਲਾ ਕੇ ਬੈਠਾ ਦੇ ਕੱਲ੍ਹ ਸੁਬਾ ਹੋ ਸੀ ਮੈਦਾਨ ਜੰਗ ਹੋ ਸੀ
चाचा अब्बास मैं मैदान जंग च वैसू उस वेले तक जंग करे सू जिस वेले तक मेरे बाबे दे दुश्मन मुक न वैसन हूँ वेले वापस आसूँ जना अल्लाह की पूरी कायनात मेरे बाबे दे दुश्मन बाकी न हो सन चच सही हर रजदार दे चेहरे ते मेरी दी दे ये गल्ला सजाद गैरत दा मरीज अपने नाल बैठा करें दे सत्तर को जहन जगह दिती तेरी बेवस है निकल वैसी इवें आए जिमें झिक दो पानी आंदा है अदब दे सर झुकाया है इमाम ने दुए हाथ शफकत दे चाहे पुत्र दे सर ते रख के आदे ने इत नहीं लड़ना तय सजाद दू जिहाद नजदा मुहर्रम दी रात रसा केड़ा जिहाद करे से बाबा केड़े जिहाद एक जिहाद असगर एक जिहाद अकबर प्यो ते कदम ते हाथ लाव के दे बाबा तेरा वड्डा पुत्रा मैं वड्डा जिहाद करे सा अल्लाह गवाए सजा दी पेशानी चुम के दे कदी पुछ तक इन्हें हाज वड्डा जिहाद हे केड़ा ओ लाल छोटा जिहाद है करबला कुछ के सम वजना वड्डा जिहाद है फुफियां ते मावां दे रले कहे वेले काए बाजार मरहबा मरहबा कहे वेले काए बाजार अल्लमा नली दियां जाइयां राजी होनी किसे रुख चाहे ना आवे बाबा जदा आंखें सुनता है फुफियां ते मावां दे रले शाम दे बाजार वजना और तेरिया फुफियां दी हसरत जो सारे रले सारा सजाद बने और सजाद याद रखें तेरिया मावां दे सर ते बुरके कोई ना हो सन बिन पलाने उठो सन चादर लुटी जवे सन तेरे नाल छोटी जी बहन हो सी जिंदे गले च रस्सियां हो सन जिंदे कन जख्मी हो सन हाजिर बंदे दी है निकल सी प्यू दी गल सुनिए इया गल सुन के आलिया ते शाम दा बाजार अली दी अंधियां ते शाम दे बाजार जिगर फट गया है पहली उल्टी खून दी आई है इत्थे बीमार हो गया है सुना इस जो फुफियां ते मावां दे रले मैं शाम दे बाजार वंजना भाई जन हुण हालत केड़ी है पहली उल्टी खून दी अपने खैमन दे दर ते आए अपने खैमन दे दर ते आ के सजाद झण पए हकल मारी इस बाकर दी अम्मा जल्दी आ मेरा जिगर फट गया है मैं तुर ना सकदा मेरी सहन आई है बीबिया दी मैं कोशिश की है वो मर्द ही मैं मस्तूर है मैं चाह नहीं सकी अल्लाह गवाए पुत्र प्यो को आसरा दिता बिस्तर ते घेना है मेरी सहन उत्थां आई है जितना खाली वली माँ दी धी बैठी आई वैण करके आदि फूफी अम्मा जल्दी आ जिमें तेरे भेरा नु जहर मिली हई ते जिगर दे टुकड़े हथां ते झलेंदी रही हमें आ देख मेरे वारिस दी वह हालत बन गई है नदीम भेरा में भरे पिंडा वाले हथ देखने मेरी सहन आदि मेरे भेरा को तो जहर मिली हई पता कीता ही सजा ते जिगर बहर क्यों पिया आंदा है वैण करके आदि बिया कोई पता नहीं मुठी घुटीज गई हैं अखी नुटीज गई हैं लब मुत हरे खोंदन मैं कन लाया है हिका गल करेंदा है हाय आलिया हाय शाम ओ जे गुदाइयां मुसल्ले ते घिनवेंदियां हैं ओ शाम दे बाजार किवें वैसी कुरला यार कुरला तेरा कुरला मन अली दी अधियां नु चंगा लगदा है मैं सदके हो जावां जड़ी दाइयां दे सहारे इत्थे बीमार होया करबला कुछ के समना सौखा जितना शहीद न करबला दे उन्हां दी मक्तलगाह हिके
میرے آلے سجا دو غریب ہے جن دی ہر اس جگہ تے مقتل گائی جت شرابیاں دا رش لے دا میں صدقے ہو جاواں امیر بن کے آئے ہیں تیرے مزاج دی گلے غریب بن کے آئے ہیں تو بتا ہے نکل سی ماتمی عزدارو حالت کیڑی ہے میں آدھا کربلا جسم دے قتل شام وچ غیرت دا قتل ہویا ہے محمد مصطفیٰ نہ ہوندے رحمت دا پتہ نہ لگدا علی مرتضیٰ نہ ہوندے شجاعت دا پتہ نہ لگدا حسن مجتبیٰ نہ ہوندے سخاوت دا پتہ نہ لگدا مظلوم کربلا نہ ہوندے شہادت دا پتہ نہ لگدا شہنشاہ عالم والے سرکار نہ ہوندے وفا دا پتہ نہ لگدا سجاد نہ ہوندا غیرت دا پتہ نہ لگدا میں صدقے ہو جاواں اللہ دی غیرت دا نام ہی سجاد جیندا لقب غیرت اللہ کسے امام دا سیدادہ لقب نہیں فقط تیرے تے میرے چوتھے امام دا اللہ دی غیرت دا نام ہے سجاد کسے شاعر نے دو سطراں لکھی ہیں کربلا حسین بہت زخمی ہے اس لکھے ہے حسین کے بدن میں جو خون رہ گیا شام میں سجاد کی آنکھوں سے بہ گیا نہ آیا ہی بندہ یار نہ آئے بندہ تو ہاتھ آزاد کر میں مین دے نیڑے آواں سیداں بھیرے والے تواری دھرتی تے ایک دعا منگوے نا سیدادہ ہاتھ ہووے تے جواب ہی دیوے آمین یا کھائے دعا منگی کر شالا کسے بھیرا نال اوندی بھین قید نہ ہووے مر ویندا اے او بھیرا جیندے رلے اوندی بھین قید ہووے اجے کچھ بندے رہ گئے ہیں اگلی سطر تے میں بندہ ویکھنا اے کیڑا بندہ اے جڑا ہے نہیں کریندا و دعا منگی کرو بھائی جان چاچا جی دعا منگی کرو اگر کسے بھیرا دے رلے اوندی بھین قید ہو ونے وت بھیرا دیاں اکھاں دیاں ڈہ دیاں اوندی بھین کو کوئی نہ مارے اللمان اللمان بھیرا دیاں اکھاں دیاں ڈہ دیاں اوندی بھین کو کوئی نہ مارے سیداں لیا قرآن میں سر تے رکھ دے نا ہونے مجلس تو بغیر چار سال دی کسے دی بھین ہوئے کوئی تماچا مارے ندیم بھیرا لگ دیاں کو سر کے آپ سی جلدی آؤ غیر میری بھین کو تماچا ماری ویندا ہے لیا قرآن سر تے رکھ دے نا ماتمی عزدارو بھیرا عام نہیں غیرت اللہ بھین عام نہیں حسین دے سینے دا تویز میری سینا دیے شمر دا جت دل آہدا ہائی میں کو مریں دا ہائی تماچے میری سین دے دی ہے بھیرا دے چہرے آلے پاسے سجاد اکھاں بند کرے ہا معصوم آدھی بھیل مر ونی شمر تماچے مریں دا ہے میں تیرے چہرے تو دے دیا اکھاں بند کیوں کرے نا ہے وین کر کے آدھیا ناراض نہ تھی میں میرا واسف نہیں بھی لگتا سیدہ دائی میں وڈا غریبا میں مرحبا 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 اجر کو من اللہ یا سیدہ آ میری سائن انہاں دا پرسا قبول فرما میں صدقے ہو جاواں بس بھائی اے او امام ہے جائیں شرابیاں دے ہجوم وچ ماں کو ٹردا رٹھا ہے اے او غریب ہے جائیں ماں کو ہر موڑ تے چادر منگ دا رٹھا ہے کیڑا رخ میں سجا دپڑا تو ہے کرے سیں بس میں وین دے نیڑے آونا چاہنا ماتمی عزدارو مک گئے بازار آ گیا یزید دربار اللہ گواہ جی میں کتا تخت بیٹھا ہی نہ ڈو سترم بھائی جان تواریاں جھولیاں تک پہنچاواں میں وین دے نیڑے جی میں تخت بیٹھا ہی نہ حرامی یہ حرامی آدے اے جڑا چھ ماہ دا نیزے دی چونج تے ایندا نام علی ہے چھیا مہینہ دا ہائی شمر دو ریک کیا دے عمر ساتھ دو ریک کیا دے تو آکو ایندے کھول ڈر ہائی چھیا مہینہ دے علی کو تسا مارا ہے چوی سالاں دا علی میرے دربار اچ گھنا ہے وے اپنے دور دا علی ہے امام کمینا دے اجازت دے ہونے ہی دا سر قلم کر چھوڑے نا بغیرت دے نہیں ہونے کو اینج نہیں مارنا جی میں اکسا ہونے مارنا ہے کہ کتا دے کیویں مارنا ہے حرامیاں دے تلوار دے نا علی کو نہ مارو اے غیرت دا بھی مارے ظالم دے کو قدم قدم تے مارنا ہے ایندی ماں گھنو بازا اللمان اللمان اکو قدم قدم تے اکو قدم قدم تے مارنا ہے ایندی ماں گھن نہ ہو بس بھائی ہاں جڑا پھوپیاں تے ماواں دے رلے بازار گیا دربار گیا جائیں شرابیاں دے ہجوم وچ ماں کو بہ بہ کے ٹردا رٹھا
इन समझ ना होवी जै भैन दा बधा होया मैयत कबर च लहाया ओ जहर जोगा बच गया हा जिगर तो उहो है जड़ा शाम दे बाजार खा गए। मातमी अजदार और मेरे मौला जड़ा वापस आए मदीने विच मदीने दे जितना कसाब इन भाईजान कोशिश करन दे उस गली चो ना गुजरदे हैं जिथे इमाम बैठा हो गया मदीने दा एक कसाब है आधे दूजी गली चुपिया गुजरता है एक हथे जानवर दी रस्सी दूजे हथे छुरी ये सत्तर शाल में समझा गे ना बस मैं वैन करना चाहना। मातमी अजदारो इमाम द गुजर पिया थींदा है अचानक इमाम तदीद पई छुरी लुकावन लग गई है रस्सी लुकावन लग गई है सैयदा दे न लुका मैं इमामा मैं को दिखा छा गरीब आदे दसा मेरे नाने दी शरीयत आ दिए जद जानवर को ज़िबा करो कुछ शर्त हैं पता ही भी याद ना मौला सैयदा दे दसा मैं तसे पीऊ दा मातम करना है अल्लाह गवाए कसाबा दे मौला पहली शर्त है जो जद जानवर को ज़िबा करो पहले पानी पिलाओ करबला दो मुंह करके आदे हायो मेरा तसा बाबा लोग नाने दी शरीयत दे मुताबिक जानवर ज़िबा वदे करे लेला अदन करबला देखे हाँ खंजर तले आदा यालिया त्रहे खा गई है। दूजी शर्त आला तेज होवे सैयदा दे खुंडे खंजर नाल फिर मेरे माबे नु ज़रबा मरेंदरी है वधा झोली मैं वैन सुनावा। मातमी अज़दारो त्रीजी शर्त हम जिनस न देखे रुना है गरीब सैयदा दे करबला दे मैदान मेरी चार साल दी बहन प्यू दे कातिल दिया मिन्नत करके आ दिया नमार जे कुमरेंदा पाए मैं मजलूम दी दिया बस मातमी अज़दारो मिल गई जहर बिस्तर ते तड़पदा पिया है मेरे इमाम दा एक पुत्र है जिंदा नाम ज़ैद करबला तू 20 साल बाद दुनिया ते आया 4 या 3 साल दी उम्र ते प्यू को डहदा आई जो तनहाई च बह के रत बहु रोंदा है एक ने पूछा सी वे बेरा इमाम मुहम्मद बाकर खोल वीरण सा बाबा तनहाई च बह के खून क्यों रोंदा है हाजिर बंदे दी है निकल सी बेरा द सर चमक आदा इंदी एक 4 साल दी भैन आई जेको करबला तू घिन के शाम तक शिमर बड़ा मारे आए इंदा एक चाचा है जड़ा उंदा मास्की सरींदा है वो हाथ मलेंदा टुर गया अल्लाह गवाह है उत्था आया है जिथा प्यू बैठा है तलवार चाहिए इस प्यू दे कदम ते हाथ ला का दे दसाना जाए तेरी बहन तमाचे मारे न ओ बाबा मैं बदला घिन मरहबा मरहबा हर बंदा हाथ आजाद करे यार हर बंदा हाथ आजाद करे गरीब दा मातम है बस मातमी अज़दारो मिल गई जहर बिस्तर ते मेरा इमाम पिया तड़पदा हा अल्लाह गवाए पुत्र मैं आदा मौला चंगी किस्मत है यार पुत्र मेरे मौला दे करीब धियाँ करीब हैं अचानक मुँह च निकलाए हाय गरीबी पुत्र नेड़े हैं मातमी अज़दारो हालत केड़ी है मुँह च निकलाए हाय गरीबी इमाम मुहम्मद बाकर कदम चुमन तू झोली वधा मैं वैन सुनावा यमों चुनिकलाए अल्लाह आज मेरी कोई आलिया जई बहन होवे अल्लाह गवाए सैयदा दे जड़ी जिगर दे टुकड़े हाथा ते जले आ या सिरा दुआना अल्लाह सर्वधा फुफी शाम छोड़े अल्लमान अल्लमान अली दियाँ जाइया राजी होवन ओ धियाँ दे परदे होना आवाज आंदी लाल सर्वधा फुफी शाम छोड़िए हकल मार के आदे लाल मेरे नेड़े आ मेरिया वसीयत सोना ओ मेरे शाम आले सजना गैल पंजवा प्यो दे उते जान पिया है आदे बाबा ताए मरना होंदा ओले मर गया हो मैं ओ जदा उठ तो पहला दिया है सैयदा दे ताए मरना होंदा ओले मर गया हो मैं जदा शराबी ना अल्लमान अल्लमान हाथ आजाद करो झोली बधाओ गरीब दम दमे रख रोवन आले दबो दमना है भई जान अल्लाह गवाए पुत्र दुखे वैन करें दरिया है प्यो दसें दरिया है रब दी कसम है जद पुत्र आखाए बाबा तैं मरना होंदा शाम दे बाजार च मर गया हुए आ
ਤਾਂ ਮਰਨਾ ਹੁੰਦਾ ਸ਼ਾਮ ਦੇ ਦਰਬਾਰ 'ਚ ਮਰ ਗਿਆ ਹੋਇਆ ਸੈਯਦਾ ਦੇ ਮਰਲਾਲ ਦਰਵਾਜ਼ੇ ਤੇ ਪੰਜਵੇਂ ਦੀਦ ਕੀਤੀ ਹੈ ਅਲੀ ਪਈ ਵਧਾ ਕੇ ਖੜਾ ਦਾ ਦਾਦਾ ਘਿਨਣ ਆ ਗਿਆ ਓ ਮੈਦਾ ਗੈਰਾ ਦਾ ਮਰੀਜ਼ ਬਚ ਮਰਹਬਾ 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 ਅਲਹਮਦੁਲਿਲਾ ਅਲੀ ਦੀਆਂ ਜਾਈਆਂ ਰਾਜ਼ੀ ਹੋਣੀ ਕਿਸੇ ਰੁਖੇ ਚਾਹੇ ਨਾ ਹੋਵੇ ਅੱਲਾ ਗਵਾਏ ਬਾਬਾ ਬਾਬਾ ਕਰਿੰਦਾ ਪਿਓ ਦੇ ਉੱਥੇ ਜਾਣ ਪੀ ਆਏ ਆ ਦਿਨ ਬਾਬਾ ਦਾਦਾ ਦਰਵਾਜ਼ੇ 'ਤੇ ਆ ਗਏ ਜਿਹੜਾ ਬੰਦਾ ਤੇ ਮੈਂ ਕੋਈ ਜ਼ਿੰਦਗੀ 'ਚ ਰੋਵਣ ਨਹੀਂ ਆਇਆ ਹੁਣ ਸਰ ਜਵਾਏ ਚੱਜ ਸਹੀ ਲਗਵਾਏ ਸੈਯਦਾ ਦੇ ਮੈਂ ਕੋ ਆਸਰਾ ਦੇ ਮੈਂ ਨਾਨੇ ਦੀ ਕਬਰ ਦਾ ਛੇਕੜੀ ਸਲਾਮ ਕਰੇ ਨਾ ਪੁੱਤਰਾ ਆਸਰਾ ਨਿਦਾ ਹੈ ਨਾਨੇ ਦੀ ਕਬਰ 'ਤੇ ਜਾਣ ਪਾਏ ਆਦਾ ਨਾਨਾ ਮੋਜਾ ਵਰਦਾ ਛੇਕੜੀ ਸਲਾਮ ਹੋਵੇ ਨਾਨਾ ਹੁਣ ਮੈਂ ਨਾ ਬਚਦਾ ਪੁੱਛਣ ਆਇਆ ਅਗਰ ਮੇਰਾ ਮਈਆ ਤੇਰੀ ਕਬਰ ਦੇ ਨਾ ਮੈਨੂੰ ਮੈਂ ਕੋ ਕਬਰ ਦੀ ਜਾ ਦੇ ਸੈਂ ਹਜ਼ੂਰ ਕਬਰ ਤੋਂ ਬਾਹਰ ਆਇਆ ਰੋ ਰੋ ਗਿਆ ਦਿਨ ਮੈਂ ਜੋ ਨਾ ਵੈ ਜ਼ਖਮੀ ਮਾ ਦੋ ਲੱਗਾ ਵਨੇ ਕਿਉਂ ਨਾਨਾ ਰੋ ਰੋ ਗਿਆ ਦਿਨ ਨਾ ਮਾਰੇ ਤੀ ਮਰਹਬਾ ਮਰਹਬਾ ਜਨਾਜ਼ਿਆਂ ਵਿੱਚ ਮਰਹਬਾ ਮਰਹਬਾ ਏ ਦੈਦਾ ਮਈਆ ਦਵਲੇ ਨਹੀਂ ਨਹੀਂ ਜੀ ਮੈਂ ਤੇਰੀ ਧਰਤੀ 'ਤੇ ਅੱਧਾ ਹੋਏ ਅੱਲਾ ਗਵਾਏ ਮਾਤਮੀ ਅਜ਼ਦਾ ਰਹੋ ਵਤ ਮਾਂ ਦੀ ਕਬਰ 'ਤੇ ਆਏ ਸਲਾਮ ਕੀਤਾ ਇਸ ਵਤ ਉੱਥਾਂ ਆਏ ਜਿੱਤ ਸਾਰੇ ਸਜਣ ਮੌਜੂਦ ਆਏ ਨਾ ਬਿਸਰ 'ਤੇ ਆ ਕੇ ਸੁੱਤਾ ਹੈ ਲਾਲ ਮੇਰੀ ਪਹਿਲੀ ਵਸੀਅਤ ਮੇਰੀਆਂ ਧੀਆਂ ਦੀ ਭਾਰਤ ਹੋਵੇ ਓ ਮੇਰੇ ਲਾਲ ਮੇਰੇ ਸਾਹਬੀਆਂ ਦੀ ਭਾਰਤ ਹੋਵੇ ਮਾਇਆ ਦਵਾਰੇ ਸਹਾਇਨ ਦਸਾਈ ਧੀਆਂ ਦੀ ਭਾਰਤ ਰੀਤੀ ਇਸ ਪੁੱਤਰਾਂ ਦੀ ਭਾਰਤ ਰੀਤੀ ਇਸ ਸੈਯਦਾ ਦੇ ਮੇਰੇ ਲਾਲ ਮੈਂ ਕੋ ਗੁਸਲਾ ਫੜੇਵੇਂ ਤੇ ਕੋ ਜ਼ਖਮਾਂ ਦਾ ਪਤਾ ਹੈ ਸੈਯਦਾ ਦੇ ਮੈਂ ਕੋ ਕਫਨਾ ਫੜੇਵੇਂ ਵਸੀਅਤ ਕਰੇਂ ਦੀ ਜਾਤ ਮੂੰਹ ਚੋਂ ਨਿਕਲਾਏ ਨਾਰਾਜ਼ ਨਾਤੀ ਮੈਂ ਜ਼ਹਿਰ ਖਾ ਗਈ ਹੈ ਆਦਨ ਬਾਬਾ ਕਹਿੰਦੇ ਨਾਲ ਲੈਂਦਾ ਹੈ ਆਦਨ ਬਾਕਰ ਲਈਆ ਪੁੱਤਰ ਨੇੜੇ ਆਇਆ ਹੈ ਪੁੱਤਰ ਦਾ ਮੂੰਹ ਚੁੰਮ ਕੇ ਆਦਨ ਸ਼ਾਮ ਦੇ ਬਾਹਰੋਂ ਉਹ ਸਾਰੀ ਡਾਰੀ ਤੇ ਗਈਏ ਮੌਤ ਦੀ ਬਦਾ ਲੈ ਜਾਏ ਮੇਰੀ ਪੱਗ ਦਾ ਵਾਰਸ ਹੈ ਜਲਦੀ ਵਨਵਾ ਮੱਦਾ ਆਉਂਦਾ ਦਿਲ ਘਬਰਾਵੇ ਸੈਯਦਾ ਮੈਂ ਹੱਥ ਦੇਖਣੇ ਨੂੰ ਪੁੱਤਰਾ ਦੇ ਬਾਬਾ ਤੁਹਾਕੂ ਛੋੜ ਕੇ ਪੁੱਤਰ ਤੋਂ ਦੇਖ ਕੇ ਆ ਦਿਨ ਨਹੀਂ ਭੁੱਲਦੇ ਵਕਤ ਓ ਸ਼ਰੀਫਾਂ ਕੋ ਸਾਰੇ ਪਾਲਣ ਵਾਜੀ ਲਮਾਨ ਲਮਾਨ ਹੁਣ ਰੁਨੇ ਹੋ ਹੁਣ ਰੁਨੇ ਹੋ ਜਿਵੇਂ ਦੁਆਰੀ ਧਰਤੀ ਦੇ ਅਦਾਏ ਰੋ ਰੋ ਗਿਆ ਦਿਨ ਨਹੀਂ ਭੁੱਲਦੇ ਵਕਤ ਓ ਸ਼ਰੀਫ ਕੋ ਸਾਦੇ ਪਾਲਣ ਵਾਲੀ ਮਾਏ ਦੇਵੇਂ ਗੁਸਲ ਕਫਾਲਾ ਆ ਮੈਂ ਗੁੰਬਾਦ ਦੇ ਵਿੱਚ ਵਾ ਪਹਿਲੇ ਸਹੀ ਕੱਢ ਗਏ ਜਿਹੜਾ ਬੰਦਾ ਹਾਲੀ ਤੱਕ ਨਹੀਂ ਰੋ ਸਕਦਾ ਨਦੀਮ ਬੇਰਾ ਮੈਂ ਸੈਯਦਾ ਮੈਂ ਕੋਸ਼ਿਸ਼ ਕਰੇ ਨਾ ਜਿਹੜੇ ਬੰਦੇ ਕੋ ਪਤਾ ਹੈ ਜੋ ਗਰੀਬ ਦਾ ਜਨਾਜ਼ਾ ਆਉਣਾ ਹੈ ਹੁਣ ਬੰਦਾ ਝੋਲੀ ਵਧਾਵੇ ਅੱਲਾ ਗਵਾਏ ਪੁੱਤਰ ਕੋ ਤੋਰਾ ਹੈ ਇਜਾਜ਼ ਇਮਾਮਤ ਦੇ ਨਾਲ ਮੇਰੇ ਪੰਜਵੇਂ ਗੁਸਲ ਲਿਵਾਇਆ ਕਫਨ ਲਿਵਾਇਆ ਦਾਦੀ ਕੋ ਮਦਫਨ ਕਰਕੇ ਵਾਪਸ ਆਇਆ ਹੈ ਮੂੰਹ ਚੋਂ ਨਿਕਲਦਾ ਪਿਆ ਹੈ ਨਹੀਂ ਭੁੱਲਦਾ ਤੇਰਾ ਸ਼ਰਾ ਪੀਣਾ ਬੋਲਣਾ ਪਾ ਕੇ ਰਾਜੇ ਕਿਹੜਾ ਵੇਲਾ ਯਾਦ ਆਇਆ ਆਦੇ ਮੌਕੇ ਦਾ ਗਵਾਏ 900 ਕੁਰਸੀ ਲੱਗੀ ਹੋਈ ਆਈ ਆ ਸ਼ਰਾਬੀ ਸ਼ਰਾਬ ਪੀਂਦਾ ਹਰਾਮੀ ਆ ਸਾਜ ਕੇ ਆਦਾ ਕਿਹੜੀ ਆ ਲਿਆ
جیندے چہرے دا آئی واقعے فسیرا فقران نویر مرا اللمان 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 جوانی نصیب وے او سر دا ماتم کرن والے کسے جی کراں کر جوا کسے رکھ جائے نہ وے آدن کرسیاں لگیاں ہویاں ہیں شرابی شراب پیندا آساس کے آدایو کہڑی آلیا او جیندے چہرے دا آئی واقع فسیرا فقران نو ویر مرا رو رو کے آتا ہے اویل جان جان کے آتی ہے یا موت ویندی یا حسین میں اجڑی دے تیرے نال نمو جی اللمان اللمان ہر بندہ مکان شامل ہو گیا ہے اکھ واس پئیے تما تمالا جی کرا اچھا اچھا نو کرا اچھا نو کرا بسم اللہ شرابی شراب پیندا آساس کے آتا یو کہڑی آلیا جیندے چہرے دا آئی واقع فسیرا فقران نو ویر مرا دین اجازت تیری دھرتی تے روین کرا گھنڈ اجازت ماتمیا تو سجاد ماتم ہے سیزادہ دھی دی جھولی آئی پیو دیا اکھاں بند ہویا اللہ گواہ میرے مولا دی دھی ہے پیو دے میاں تے جان پویا پھراوت سلیا دے منا میاں دا چنگی قسمت ہے ہٹا منا لے پھرا ہے قسمت حسین دی دھی دی قاتل زلفیں چا ہاتھ پایا رو رو کے آدھے یہ ہاتھ کاٹھ میرے پیو دیا زلفاں چو ابا زندہ مولا جی ہر بندہ شامل ہوئے اکھاں بند ہو گئی ہیں وصیت مطابق امام دے پیو دا میت میں تختے تے رکھا ہے آدھے شام آلے زخم تازے نظر آئے یہ وین سمجھائے ایک روایت پڑھ دا ہاتھ جوڑ کے سیدہ اگر دل رکھے معاف کرائے لگوائے کربلا جڑا سجاد کو توک پوایا حالے توک بندہ ہے لکڑ دا وہ وزنی ہوندہ ہے گالے چھے گلو ہے دا کڑا ہوندہ ہے اللہ گوائے کربلا بارہ محرم سجاد نو توک پوایا نے بھائی جان جڑا بندہ توک پاوے ہوں دی حالت کیڑی ہوں دیے ہوں دا سر اتھو ہوندہ ہے اللہ گواہ سجاد نو توک پوایا نے ندیم تو پانی مجلس ہے وقت منبر دی قسم ہے پورا سال سر تلے نہیں آیا رب دی قسم ہے امام دا میں ڈٹھا ہے توک دی جنال گوشت ختم ہو گیا اللہ گواہ غسل ملا ہے کفن ملا ہے تے رات نہیں رکھی پتر پیو دے میاں تے جان پائے رو رو گیا دے رات بند چا کر او میں دا قیدی بابا پیا تردا ہے دنیا تو پس کفن کی آئی آئے خون دے وچ سننی دان سجنا تو رات وتھی ہے غریب دی رو رو گیا دے دربار دی پیشی یا حسین اے بھول گئی ای باکرا میں صدق ونیا کلام ماتمیاں دے حصے دوائیں وہ جڑا ہلکے دا ماتمی ہے بھیرے والے جڑی تواری دھرتی وین سننا چاہندی ہے اوہ وین سنے نا اکھاں بند ہو گئیاں غسل و کفن مل گیا اللہ گواہ پتر پیو دے میت تے بیٹھائے رو رو کے بیٹھا دے بابا ہن دنیا تو ٹردا پائے رد رو امام جڑا وین کیتا ہے
अगर सारे सर का पुरसा पढ़ो वह वैन सुनाई वजा रोना गरीब पुत्र दरे क्या दिन रात की मैं रोका दस बाके वासी अखियां चो वहदी है मैं कौन लगता है बदमाशा बेच मेरी माँ पई उठ तू अल्लमान अल्लमान ओ भैन दे पर देना सजा दे गुरबत मातम करण वाले रद की मैं रोका नस बागेर बेबसी अखियां चो वहंदी है मैं को इन लगता है बदमाशा बेच मेरी माँ पई उठ तो हूँ लाया जनाजा जनाजा लाया मैं मातमिया के हिस्से का वैन सुनावा रब की कसम आ गए जनाजा कला जनाजा न हो सी गरीब दे पुत्र नालो से जख्मी कन्नाली भैन सजा दिया गई हो सी मैं मातमी आंधे हिस्से का एक वैन करना है जियारत भर घिन सो ही गला मेरा बैन सुन सो ए होंदा जनाजा है जय शाम दे बाजार च बैन टुरदा रिदा है नौ कफानी मामा दे पियो को पवैम रत वध वन्या सैयदा दे मेरा लाल मैं को कफा न पवा बाबा वध क्या करा ओ जिना सरदा पुरसा पलना है रो रो गया दे आन मैं को कणिया पवा मेरा चान बाकर ए आ आलो जिगर को खांदी है मैं मिलना है शाम दी या हुसैन मैं मिलना है शाम दी करो करो सारे सरदा मातम करो सरदा मातम नहीं पता जिंदगी दा वैन की वजह अल्लाह गवाह।